तुम जाके लगा भी खोलना। हाँ जिन जगह ते काइयां हो गई। चलो वे अपना जक लाओ ते फिर खोलो टाइम नाल ते काम मुकाना जे घट जाने ते चलो बकवास ना कर। शायद आ जान काम वाला जल्दी। ओ वाह वीडियो सज बना बना के चाड़ी रखनी है। इस अल्लाह खैर करे हम तो क्लच सिलेंडर दी भी चाड़ दे। ये की करते हैं सारी मुंह बोल के दसा वे कि व्हेन दिस दे भी यार शे बोलन दी कोनी लो सारे की करते फिर नाल बोल बोल के दस आना की बनाया दा केंजे करना दा केंजे करना कहते पानी मार के लिया केने कहते बेच साहब पिछवाड़ के छुट्टी खाओ हां और ने जो मार लिया अपना डब्बे च ओ परले डब्बे च मार ले साजी मैं आण ये की करना है ये वीडियो बना रहे हैं वीडियो इंज नहीं ना मन और किवें बन गई ਇਹ ਨਾ ਭੌਂਕੇ ਵੀ ਨਾ ਵੀ ਆ ਇਹਦੇ ਤੇ ਆ ਇਹਨੂੰ ਨੁਕਸੇ ਨੂੰ ਆ ਮੈਂ ਲੱਗਾ ਵਾ ਕਰਨ ਉਹ ਅਸੀਂ ਨਾਲ ਲਿਖਦੇ ਆਂ ਤੇ ਉਰਦੂ ਵਿੱਚ ਇਹ ਨਹੀਂ ਕਿਹਨ ਕੀ ਪਤਾ ਲੱਗਣਾ ਕਿਹਨੇ ਤੇਲ ਲਾਈ ਨਾਲ ਹੁੰਦਾ ਉਰਦੂ ਵਿੱਚ ਲਿਖਦੇ ਆਂ ਨਾ ਅਸੀਂ ਆਓ ਆਪ ਉਰਦੂ ਚ ਨਹੀਂ ਨਾ ਬੋਲ ਕੇ ਦੱਸੇ ਯਾ ਭਾਈ ਆ ਸਿਸਟਮ ਹੈ ਗੱਡੀ ਨੂੰ ਆ ਨੁਕਸੇ ਆ ਮੈਂ ਇਹਦਾ ਲੱਗਾ ਕੱਢਣ ਨੁਕਸ ਤੇ ਇਹ ਸਾਰਾ ਕੁਝ ਤੁਹਾਡੇ ਸਾਹਮਣੇ ਹੋ ਰਿਹਾ ਕੰਮ ਇਹ ਜੀ ਹੌਲੀ ਹੌਲੀ ਜਾਕਾ ਖੁੱਲੇ ਦਾ ਨਾ ਚਾਕਾ ਇਹਦਾ ਨਹੀਂ ਖੁੱਲਣਾ ਕਿਵੇਂ ਉਸਤਾਦ ਜੀ आ ड्राइवर ने खाना छोड़े सी माल का दास वहां का ये ड्राइवर ब्लॉक का भला ला के आया वा नेट ਇੱਕ ਮਿੰਟ ਦਾ ਵੀਡੀਓ ਬਣਾ ਰਿਹਾ ਇਹਨੂੰ ਬਹਾਨਾ ਵੀ ਜਿਹੜਾ ਸਾਈਆਂ ਚਾੜੀਆਂ ਨੇ ਵੇ ਕਿਵੇਂ ਪੈਸੇ ਕਮਾਉਂਦੇ ਨੇ ਬੈ ਸਾਡੀ ਐਵੇਂ ਕਦਾਈ ਡਬਲ ਕਮਾਈਏ ਤੇ ਬੜਾ ਕੰਮ ਉਸਤਾਦ ਨੇ ਰੱਖਿਆ ਮੈਂ ਤੂੰ ਮਜ਼ਾਕ ਸਮਝਿਆ ਇਹਨੂੰ ਚੈਨਲ ਖੋਲ ਪਾਕਿਸਤਾਨੀ ਟਰੱਕ ਆਓ ਵੇ ਬਖਾਨਾ ਮੈਂ ਬੜੇ ਰੁਪਏ ਕਮਾ ਰਿਹਾ ਉਹ ਪੰਜ ਨਵੀਆਂ ਗੱਡੀਆਂ ਵੜ ਵੜ ਕੇ ਸੁੱਟੀ ਆਉਂਦਾ ਹੈ ਹਾਂ ਖਲੋ ਤੇ ਜਾ ਯਾਰ ਮੂੰਹ ਨਾ ਵਹਾਏਂਗੇ ਤੁਹਾਨੂੰ ਨਹੀਂ ਨਹੀਂ ਸਿਰਫ ਜੋ ਕੰਮ ਕਰ ਰਹੇ ਹੁੰਦੀ ਵੀਡੀਓ ਬਣਾ ਰਹੇ ਕਦੀ ਤੇ ਸਾਡਾ ਵੀ ਚੱਲੇ ਦੇ ਨੇ लो जी आप बंद हो गया ड्राइवर ब्लॉक का भला ला के आया वा रो के आ गड्डी तैयार हो गई